निरंतर इस तरह लंगर की सेवा जो कि अमृत वेले तो शुरू होंगी आ सवेरे नितनेम इतने कराया जाता है आसा की वार भी अज तो शुरू की आ। सो दिल्ली सिख गुरद्वारा मैनेजमेंट कमेटी पूरा तैयार होकर आई आ भावें 6 महीने रहन भावें साल रहन सरकार के दिल छोटे हो सकते हैं पर दिल्ली के लोगों का दिल बहुत वड्डा है। जो किसान इस बिल को गलत साबित कर चुके हैं हुण सरकार फसी सरकार एको गल कही जाती भी असी कानूनों बदलाव लिया दें हुण मैं दसा हुण तो वैसे किसानों को कहना चाहिए जी भी हाँ अं तो गल मानते वधिया पर इन्हू मोड़ लो तो इज्जत रह जाए नहीं नहीं इन्हों लगता कि किसान मंगता है अरे किसान दाता है मंगता नहीं दाता है जिहड़ा तुहाडे पेट के अंदर कुछ पाउण दा काम करता पिया है। जिहड़ी सरकारां अज अन्नदाते नूं परवा रहीआं ने ना इन्हां सरकारां नूं रोणा पऊगा। दिल्ली च किसानां दा अंदोलन लगातार जारी है 15 दिन तो ज़्यादा हो चुके ने किसान डटे हुए ने किसानां दी मदद लई आम लोगों तो लैके खास वर्ग तक मदद लई अगे आ रहे ने पर दिल्ली की एक संस्था जो इत्थे दे सिखां दी सब तो वड्डी रिप्रजेंटेटिव है वो दी संस्था के मुखी मनजिंदर सिंह सिरसा जी साडे नाल मौजूद ने डी एस जी एम सी के प्रधान ने उन्हां नाल गलबात करदे सिरसा साहब किवें देख दो ये संघर्ष चल रहा है हज़ारों की संख्या के इत्थे लोग ने वक्खो वक्खरे जथेबंदियां ने वो मदद लई आईआं ने डी एस जी एम सी किवें करी है क्योंकि दिल्ली की सब तो वड्डी संस्था वा जो सिखां नूं प्रेजेंट करदी है। देखो पहला तो मैं समझदा कि साडी खुशकिस्मती आ कि सानूं ये महान सेवा करन दा मौका मिलिया है किसान जो कि अन्नदाता देश का जो वो सड़कों पर सानूं सेवा करन दा मौका मिलिया दिल्ली सिख गुरद्वारा मैनेजमेंट कमेटी 27 तरीक तो ही कुंडली बॉडर से टिकरी बॉडर से और गाजीपुर बॉडर से और हुण पिछले 4 तरीक तो 5 तरीक तो फरीदाबाद बॉडर से निरंतर इस तरह लंगर की सेवा जो कि अमृत वेले तो शुरू होंगी आ सवेरे नितनेम इतने कराया जाता है आसा की वार भी अज तो शुरू की आ और उस तो बाद सवेरे चाह के लंगर तो लैके 24 घंटे चाह के लंगर चलते हैं लंगर इतने चलते हैं इतें ही रोटियां बनाने की मशीन प्रशादियां की इतें ही देगा इतें ही सारा इंतजाम ये मैडिकल कैंप साढ़े इतें ही ने डॉक्टर एंबूलेंस दवाइया ये जो तुम अगर पिछले नज़र मारोगे आ पिछे कैमरा घुमाओगे ये जिन्ना तुम पिछे देखते पे जे ये सारी डोमैट्रीज बनिया ने यह हज़ारों लोगों के एक 1.25 एकड़ के अंदर हज़ारों लोगों के सौण का इंतजाम इतने किया गया सौण का इतने सारे इतने सौंते हैं इतने मतलब देख लो वड्डा एरिया 1500, 2000, 3000 जिन्हें लोग भी आके सौंते हैं। हम तो असं यह भी देखा जो कवरेज कर रहे थे कि हुण तो रात को उन्होंने एंटरटेनमेंट का भी प्रबंध है यह है कि धार्मिक फिल्म दिखाई जा रही वो असी हूँ पहला तो इन्होंने जो रोज़मर्रा की चीज़ा वो पूरी करते हैं कशहरे हो टूथब्रश हो टूथपेस्ट हो कंबल रजाइया तरपाला बड़ी लोड़ पई और रात में इतने मूवी चलती है इतने एल ई डी स्क्रीन असं होर वड्डी करती क्योंकि संगत बहुत ज्यादा आँदी है तो असं वड्डा एरिया बना रहे पूरा सो इतने रात में जिहड़ियां धार्मिक मूवियां लोगों को दिखाई जांदियां धर्म नाल जोड़िया जाता इतिहास नाल जोड़िया जाता और गौरवमय इतिहास दस्या जाता। सो दिल्ली सिख गुरद्वारा मैनेजमेंट कमेटी पूरा तैयार होकर आई है भावें 6 महीने रहन भावें साल रहन जदों तक किसान रहेंगे डी एस जी एम सी भी नाल अं तो सवेरे आ जाने वेले सिर ही सारे काम इस वेले बंद किसानी का जिहड़ा अंदोलन है किसान देश का अंदोलन है और दिल्ली ने हमेशा ही बहुत वड्डा दिल्ली का दिल आ सरकार दे दिल छोटे हो सकते हैं पर दिल्ली के लोगों का दिल बहुत वड्डा है दिल्ली की संगत का भरपूर सहयोग है उन्होंने ये कहा कि वड्डे पद्धर से लगाओ और तुसी यकीन मन्नो जिद्दां दे असी लंगर लगाए आ ये सारा चीज़ा संगत दी आई जांदियां ने सब्जी भी दुध भी समान भी असी तो सेवा ही करते पे हाँ और आप ही संगत समान लिया आप ही बना देखो हज़ारा वॉलंटियर रोज़ आके दिल्ली तो इतने सेवा करते हैं लंगर बनाते हैं सब्जियां कटते हैं प्रशादे बनाते हैं प्रशादे चोपण का काम होवे हर काम वॉलंटियर आप आके इतने करते हैं इन्नी वड्डी मुहिम चल रही है। बिल्कुल ये तो हुई जी अपनी जो सेवा भाव की गल हुण आपां सरकार की गल भी जरा कर लें कि तुहानू लगता कि सरकार कितना कितें हुण झुकदी नज़र आई है तो उन्हूं फील होया कि असी कितना कितें गलत सी ते सानूं वापस मुड़ना चाहिए क्योंकि अमेंडमेंट तक तो आ गए ने पर फिलहाल अगे नहीं वध पा रहे कि असीं कैंसल कितना करिए ये उही है जिवें पंजाबी च कहिंदे आ ना कि मरे और आकड़े का की फर्क आ मैं इन्ना की आ ਜਿਹੜੀ ਸੱਪ ਦੇ ਮੂੰਹ ਚ ਕੋੜ ਕਰ ਲਿਆ ਉਹ ਨਾ ਤਾਂ ਖਾ ਸਕਦੀ ਨਾ ਥੁੱਕ ਸਕਦੀ ਇਹ ਤੇ ਮਰੇ ਪਏ ਪਰ ਆਕੜੇ ਅਜੇ ਆਕੜ ਨਹੀਂ ਗਿਆ ਯਾਰੀ ਗੱਲ ਇਹ ਆ ਕਿ ਸਰਕਾਰ ਇਹ ਮੰਨ ਚੁੱਕੀ ਆ ਕਿ ਸਰਕਾਰ ਮੰਨੀ ਨਹੀਂ ਕਿਸਾਨਾਂ ਨੇ ਸਰਕਾਰ ਨੂੰ ਮਨਾ ਲਿਆ ਸੋ ਦੋਵੇਂ ਅਲੱਗ ਅਲੱਗ ਗੱਲਾਂ ਨੇ ਉਹ ਜਿਵੇਂ ਮੈਂ ਇੱਕ ਪੁਰਾਣੀ ਗੱਲ ਚੁਟਕਲਾ ਸੁਣਦੇ ਹੁੰਦੇ ਸੀ ਕਹਿੰਦਾ ਵੀ ਉਹ ਦੀਵਾਲੀ ਦੇਣ ਗਿਆ ਕਹਿੰਦਾ ਵੀ ਉਹਨੂੰ ਕੀ ਦਿੱਤੀ ਉਹਨੂੰ ਕੀ ਦਿੱਤੀ ਫਿਰ ਕਹਿੰਦਾ ਵੀ ਪੁਲਿਸ ਨੂੰ ਕੀ ਦਿੱਤੀ ਕਹਿੰਦਾ ਵੀ ਪੁਲਿਸ ਨੂੰ ਦੀਵਾਲੀ ਦੇਈ ਦੀ ਨਹੀਂ ਪੁਲਿਸ ਦੀਵਾਲੀ ਲੈ ਲੈਂਦੀ ਆ ਸੋ ਇਸੇ ਤਰ੍ਹਾਂ ਕਿਸਾਨਾਂ ਨੂੰ ਇਹਨਾਂ ਨੇ ਹੱਕ ਦਿੱਤਾ ਨਹੀਂ ਕਿਸਾਨਾਂ ਨੇ ਇਹਨਾਂ ਨੂੰ ਹੱਕ ਦੇਣ ਵਾਸਤੇ ਮਜਬੂਰ ਕੀਤਾ ਕਿਸਾਨਾਂ ਨੇ ਇਹਨਾਂ ਨੂੰ ਬਿੱਲਾਂ ਨੂੰ ਗਲਤ ਸਾਬਤ ਕਰਕੇ ਸਾਬਤ ਕਰ ਦਿੱਤਾ ਹੁਣ ਜਦੋਂ ਕਿਸਾਨ ਇਸ ਬਿੱਲ ਨੂੰ ਗਲਤ ਸਾਬਤ ਕਰ ਚੁੱਕੇ ਨੇ ਹੁਣ ਸਰਕਾਰ ਫਸੀ ਸਰਕਾਰ ਇੱਕੋ ਗੱਲ ਕਹੀ ਜਾਂਦੀ ਵੀ ਅਸੀਂ ਕਾਨੂੰਨਾਂ 'ਚ ਬਦਲਾਅ ਲਿਆ ਦਿੰਦੇ ਹਾਂ ਇਹ ਇਸ ਤਰ੍ਹਾਂ ਦਾ ਹੈ ਕਿ ਸਰਕਾਰ ਨੇ ਮੰਨ ਲਿਆ ਕਿ ਅਸੀਂ 1000 ਮਿਲੀਲੀਟਰ ਜ਼ਹਿਰ ਪਾਇਆ ਸੀ
ਹੁਣ ਸਰਕਾਰ ਕਹਿੰਦੀ ਕਿ ਅਸੀਂ ਉਹ ਚ 900 ਮਿਲੀਲੀਟਰ ਜ਼ਹਿਰ ਕੱਢ ਦੇਣੇ ਆ 100 ਦਾ ਹਾਲੀ ਬਾਕੀ ਤੇ ਉਹ ਕਹਿੰਦੇ ਵੀ ਫਿਰ ਕੀ ਇਹਦੇ ਨਾਲ ਕਢਾਉਣਾ ਸਰਾਉਣ ਲੱਗਾ ਕੋਈ ਗੱਲ ਹੈ ਵੀ ਤੁਸੀਂ ਜ਼ਹਿਰ ਦੇਣਾ ਹੀ ਕਿਉਂ ਜ਼ਹਿਰ ਦੇਣਾ ਹੀ ਕਿਉਂ ਹੁਣ ਸਰਕਾਰ ਦੀ ਕੋ ਸੋਚ ਆ ਸਰਕਾਰ ਨੇ ਕੀ ਕੋਸ਼ਿਸ਼ ਕੀਤੀ ਕਿਸਾਨ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਨਾ ਘਿਓ ਖਵਾਉਣ ਲੱਗੇ ਆ ਉਹ ਵੀ ਬੰਨ ਕੇ ਧੱਕੇ ਨਾਲ ਪਰ ਘਿਓ ਅਸੀਂ ਦੇਸੀ ਕਵਾਂਗੇ ਹੈਗਾ ਡਾਲਡਾ ਤੇ ਕਿਸਾਨ ਇਹਨਾਂ ਬੇਵਕੂਫ ਤੇ ਹੈ ਨਹੀਂ ਕਿਸਾਨ ਤੁਹਾਡੇ ਤੋਂ ਜ਼ਿਆਦਾ ਸਮਝਦਾਰ ਉਹਨੂੰ ਡਾਲਡਾ ਵੀ ਪਤਾ ਦੇਸੀ ਵੀ ਪਤਾ ਸਰੋਂ ਦਾ ਤੇਲ ਵੀ ਪਤਾ ਹੁਣ ਜਦੋਂ ਸਰਕਾਰ ਨੂੰ ਦੱਸਤਾ ਉਹਨਾਂ ਨੇ ਵੀ ਇੱਥੇ ਡਾਲਡਾ ਵੀ ਜਿਹੜਾ ਉਹ ਨਕਲੀ ਆ ਡਾਲਡਾ ਵੀ ਅਸਲੀ ਨਹੀਂ ਹੈਗਾ ਸੋ ਹੁਣ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਆ ਹੁਣ ਸਰਕਾਰ ਇੱਕੋ ਗੱਲ ਦੀ ਇੱਜ਼ਤ ਵਿਚਾ ਰਹੀ ਹੈ ਕਿ ਅਸੀਂ ਦੁਨੀਆ ਭਰ 'ਚ ਵੱਡੇ ਵੱਡੇ ਮੰਤਰੀਆਂ ਨੇ ਪ੍ਰਧਾਨ ਮੰਤਰੀ ਨੇ ਮੰਤਰੀ ਐਮਪੀਆਂ ਨੇ ਦੁਨੀਆ ਦੀ ਜਗ੍ਹਾ 'ਚ ਜਾ ਕੇ ਦਿੱਤਾ ਜੀ ਬਹੁਤ ਵਧੀਆ ਬਿੱਲ ਆ ਬਹੁਤ ਵਧੀਆ ਬਿੱਲ ਆ ਹੁਣ ਮੁੜੀਏ ਕਿਵੇਂ ਗੱਲ ਹੁਣ ਆ ਹੁਣ ਮੈਂ ਦੱਸਾਂ ਹੁਣ ਤਾਂ ਵੈਸੇ ਕਿਸਾਨਾਂ ਨੂੰ ਕਹਿਣਾ ਚਾਹੀਦਾ ਜੀ ਵੀ ਹਾਂ ਅਸੀਂ ਤੁਹਾਡੀ ਗੱਲ ਮੰਨਦੇ ਵਧੀਆ ਪਰ ਇਹਨੂੰ ਮੋੜ ਲਓ ਤੁਹਾਡੀ ਇੱਜ਼ਤ ਰਹਿ ਜੇ ਪੰਜਾਬੀਆਂ ਦੇ ਵੈਸੇ ਵੱਡੇ ਦਿਲ ਆ ਫਿਰ ਵੀ ਗਲੇ ਲਾ ਲਾਂਗੇ ਤੁਹਾਨੂੰ ਲਾ ਲਾਂਗੇ ਤੁਸੀਂ ਇੱਕ ਕੰਮ ਕਰੋ ਤੁਸੀਂ ਇਹਨੂੰ ਚੰਗਾ ਕਹਿ ਕੇ ਮੋੜ ਲਓ ਹਾਂ ਚੰਗਾ ਕਹਿ ਕੇ ਮੋੜ ਲਓ ਤੁਸੀਂ ਫਿਰ ਮੰਨਦੇ ਹੋ ਕਿ ਇਹ ਜੋ ਪ੍ਰਦਰਸ਼ਨ ਵੀ ਸ਼ਾਂਤਮਈ ਤਰੀਕੇ ਨਾਲ ਧਰਨਾ ਚੱਲ ਰਿਹਾ ਇਹਨੂੰ ਡੀਰੇਲ ਕਰਨ ਦੀ ਕੋਸ਼ਿਸ਼ ਹੈ ਕਿਉਂਕਿ ਕਦੇ ਸਰਕਾਰ ਵੱਲੋਂ ਕੋਸ਼ਿਸ਼ਾਂ ਹੁੰਦੀਆਂ ਨੇ ਕਹਿਣ ਦੀ ਵੀ ਇੱਥੇ ਤਾਂ ਕੋਈ ਕਹਿੰਦਾ ਖਾਲਿਸਤਾਨੀ ਵੜ ਗਏ ਨੇ ਕੋਈ ਕਹਿੰਦਾ ਪਾਕਿਸਤਾਨ ਦੇ ਏਜੰਟ ਬਣ ਗਏ ਨੇ ਇਹਨਾਂ ਨੇ ਮੰਨਦੇ ਹੋਣਾ ਕਿ ਸਿੱਧੀ ਉਂਗਲੀ ਨਾਲ ਘਿਓ ਨਹੀਂ ਨਿਕਲਿਆ ਸੀ ਹੁਣ ਉਹ ਟੇਢੀ ਉਂਗਲੀ ਕਰ ਰਹੇ ਨੇ ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਪਈ ਇੱਥੇ ਗਲਤ ਲੋਕ ਨੇ ਦੇਖੋ ਸਰਕਾਰ ਬਹੁਤ ਕੁਝ ਸਾਜ਼ਿਸ਼ਾਂ ਕਰਦੀ ਹੁੰਦੀ ਆ ਸਰਕਾਰ ਨੂੰ ਜਦੋਂ ਇਹ ਸਮਝ ਆ ਗਿਆ ਕਿ ਅਸੀਂ ਦੁਨੀਆ ਦੇ ਅੰਦਰ ਨਸ਼ਰ ਹੋ ਗਏ ਆ ਕਿਉਂਕਿ ਜਦੋਂ ਸਰਕਾਰ ਦਾ ਮੰਤਰੀ ਬਾਹਰ ਆ ਕੇ ਕਹਿ ਰਿਹਾ ਹੈ ਹਾਂਜੀ ਉਹਨਾਂ ਨੇ ਹਮੇ ਬਤਾਇਆ ਉਹ ਬਿੱਲੋਂ ਮੈਂ ਹਮ ਸੋਧ ਕਰਨ ਕੋ ਤਿਆਰ ਹੈ ਸੋਧ ਕਰਨ ਕੋ ਤਿਆਰ ਨਹੀਂ ਹੈ ਹਮਾਰੇ ਬਿੱਲ ਗਲਤ ਹੈ ਕਿਸਾਨਾਂ ਨੇ ਹਮੇ ਦਿਖਾ ਦਿਆ ਆਈਨਾ ਇਹ ਮੂੰਹ ਨਹੀਂ ਸਿੱਧੀ ਗੱਲ ਕਹੀ ਹੁਣ ਜਦੋਂ ਨਸ਼ਰ ਹੋ ਗਏ ਨੇ ਹੁਣ ਉਹ ਸੋਚ ਰਹੇ ਇਹਨਾਂ ਨੂੰ ਬਦਨਾਮ ਕਰਕੇ ਕਿਸੇ ਤਰੀਕੇ ਅੰਦੋਲਨ ਰੋਕਿਆ ਜਾਵੇ ਦੇਖੋ ਜਦੋਂ ਸਰਕਾਰ ਨੇ ਮੰਨ ਲਿਆ ਕਿ ਬਿੱਲ ਗਲਤ ਨੇ ਪਹਿਲੀ ਗੱਲ ਸਰਕਾਰ ਨੂੰ ਰੱਦ ਖੁਦ ਕਰਨੇ ਚਾਹੀਦੇ ਆ ਦੂਜੀ ਗੱਲ ਸੋਧ ਕਰਨ ਵਾਸਤੇ ਇੰਤਜ਼ਾਰ ਕਿਉਂ ਕਰੇ ਇਹ ਕਿਉਂ ਕਹੇ ਗੱਲ ਕਰੋ ਬਈ ਜੇ ਤੁਹਾਨੂੰ ਲੱਗਦਾ ਗਲਤ ਠੀਕ ਕਰੋ ਇੱਕ ਗੱਲ ਤੀਜੀ ਗੱਲ ਇਹ ਅੱਜ ਸਰਕਾਰ ਨੂੰ ਇਹ ਗੱਲ ਸਮਝ ਆ ਗਈ ਅਸੀਂ ਫਸ ਗਏ ਖੜਿੱਕੀ 'ਚ ਬਸ ਗੱਲ ਇੰਨੀ ਆ ਸਰਕਾਰ ਨੂੰ ਇਹ ਪਤਾ ਲੱਗ ਗਿਆ ਵੀ ਜੇ ਅੱਜ ਇਹ ਬਿੱਲ ਰੱਦ ਕੀਤਾ ਕੱਲ੍ਹ ਦੋ ਹੋਰ ਕਰਨੇ ਪੈਣਗੇ ਗੱਲ ਇੰਨੀ ਆ ਉਹ ਸਰਕਾਰ ਬਸ ਹੁਣ ਉਸ ਖੜਿੱਕੀ 'ਚ ਫਸੀ ਹੋਈ ਆ ਵਿੱਚੋਂ ਨਿਕਲੀਏ ਕਿਵੇਂ ਹੁਣ ਉਹਦੇ ਵਾਸਤੇ ਉਹਨਾਂ ਨੇ ਕੀ ਸ਼ੁਰੂ ਕਰ ਦਿੱਤਾ ਇਸ ਕਿਸਾਨ ਅੰਦੋਲਨ ਨੂੰ ਕਿਸਾਨੀ ਅੰਦੋਲਨ ਨਾ ਕਹਿ ਕੇ ਇਹਨੂੰ ਸਿੱਖ ਅੰਦੋਲਨ ਦਾ ਰੰਗ ਦੇਣਾ ਸ਼ੁਰੂ ਕਰਤਾ ਇਹਨੂੰ ਪੰਜਾਬ ਅੰਦੋਲਨ ਦਾ ਰੰਗ ਦੇਣਾ ਸ਼ੁਰੂ ਕਰਤਾ ਡੀਰੇਲ ਕਰਨ ਦੀ ਕੋਸ਼ਿਸ਼ ਔਰ ਨਾਲ ਹੀ ਇਹਨੂੰ ਐਂਟੀ ਨੈਸ਼ਨਲ ਅੱਜ ਇੱਕ ਜਿਹੜਾ ਗੈਂਗ ਆ ਜਿਸ 'ਚ ਕੰਗਨਾ ਰਣਾਵਤ ਵਰਗੇ ਲੋਕ ਵੀ ਨੇ ਜਿਨ੍ਹਾਂ ਦਾ ਇਹੀ ਕੰਮ ਹੈਗਾ ਏ ਵੀ ਏਜੰਡੇ ਤੋਂ ਉਤਾਰ ਕੇ ਅਤੇ ਲੋਕਾਂ ਨੂੰ ਬਦਨਾਮ ਕਰਨਾ ਉਹ ਲੋਕ ਬੜੇ ਜ਼ੋਰਾਂ ਸ਼ੋਰਾਂ ਲੱਗੇ ਹੋਏ ਨੇ ਸਾਨੂੰ ਬਦਨਾਮ ਕਰਨ 'ਤੇ ਜੇ ਤੁਸੀਂ ਨੋਟਿਸ ਕਰੋ 8 ਤਰੀਕ ਨੂੰ ਗੱਲਬਾਤ ਖਤਮ ਹੁੰਦੀ ਆ 9 ਤਰੀਕ ਤੋਂ ਇੰਨੀ ਜ਼ਬਰਦਸਤ ਤਰੀਕੇ ਨਾਲ ਜ਼ਹਿਰ ਉਗਲਿਆ ਜਾ ਰਿਹਾ ਮੈਂ ਸਮਝਦਾ ਕਿ ਸਰਕਾਰ ਇਹ ਸੋਚ ਨਹੀਂ ਰਹੀ ਕੀ ਹੋਏਗਾ ਤੁਸੀਂ ਅੱਜ ਸਿੱਖਾਂ ਨੂੰ ਪੂਰੀ ਦੁਨੀਆ 'ਚ ਭੰਡਣ ਦੀ ਕੋਸ਼ਿਸ਼ ਤਾਂ ਕਰਦੇ ਪਏ ਜੇ ਲੇਕਿਨ ਸਿੱਖ ਕਿੰਨਾ ਦੇਸ਼ ਪ੍ਰਸਤ ਹੈ ਦੁਨੀਆ ਜਾਣਦੀ ਆ ਸਿੱਖਾਂ ਦੀ ਸੇਵਾ ਨੂੰ ਵੀ ਦੁਨੀਆ ਜਾਣਦੀ ਆ ਇਹ ਤੁਹਾਨੂੰ ਮੂੰਹ ਦਿਖਾਣੀ ਪਊ ਜੋ ਤੁਸੀਂ ਕਰ ਰਹੇ ਦੇਖ ਹੀ ਰਿਹਾ ਸਰਕਾਰ ਨੂੰ ਤਾਂ ਇਹ ਸੀਗਾ ਕਿ ਸ਼ਾਇਦ ਹਫ਼ਤੇ 10 ਦਿਨ 'ਚ ਵਿੱਚ ਠੰਡ ਦੇ ਵਿੱਚ ਪਰੇਸ਼ਾਨ ਹੋਣਗੇ ਮੁੜ ਜਾਣਗੇ ਰਾਸ਼ਨ ਪਾਣੀ ਮੁੱਕ ਜੂ ਪਰ ਸ਼ਾਇਦ ਸਰਕਾਰ ਨੂੰ ਨਹੀਂ ਪਤਾ ਸੀ ਇੱਥੇ ਤਾਂ ਬਦਾਮਾਂ ਦੇ ਲੰਗਰ ਚੱਲਣਗੇ ਦੇਸੀ ਘਿਓ ਦੀਆਂ ਪਿੰਨੀਆਂ ਚੱਲ ਰਹੀਆਂ ਇਹਦੀ ਵੀ ਤਕਲੀਫ ਹੋ ਰਹੀ ਆ ਇਹਦੀ ਵੀ ਆਹ ਸਾਡੀ ਜਿਹੜੀ ਮੂਵੀ ਚੱਲਦੀ ਹੈ ਇਹਦੀ ਫੋਟੋ ਜਿਹੜੇ ਅਸੀਂ ਇੱਥੇ ਇੱਕ ਦਿਨ ਸਾਡੇ ਕੋਲ ਕੋਈ ਦੇ ਕੇ ਗਿਆ ਬਦਾਮ ਅਤੇ ਕਿਸਮਿਸ਼ ਠੀਕ ਆ ਅਚੂ ਮੰਡੇ ਉਹਦੀ ਫੋਟੋ ਉਹ ਜਿਹੜੀਆਂ ਮਸ਼ੀਨਾਂ ਲਾ ਰੱਖੀਆਂ ਮਸਾਜ ਦੀ ਉਦੋਂ ਫੋਟੋ ਇੱਕ ਪੀਜ਼ਾ ਬਣਾ ਰਹੇ ਪਿੱਛੇ ਉਹਦੀ ਫੋਟੋ ਉਹ ਚਾਰੇ ਫੋਟੋਆਂ ਲਾ ਕੇ ਕਹਿ ਰਹੇ ਇਹ ਕਿਸਾਨ ਹੈ ਇਹ ਕਿਸਾਨ ਹੈ ਬਈ ਇੱਕ ਗੱਲ ਦੱਸੋ ਇੱਕ ਕਹਿ ਰਿਹਾ ਮੈਨੂੰ ਕਹਿੰਦਾ ਜੀ ਆਹ ਬੜੀ ਗੱਡੀਆਂ ਵਾਲੇ ਕਿਸਾਨ ਹੈ ਮੈਂ ਕਿਹਾ ਮਤਲਬ ਵੱਡੀ ਗੱਡੀਆਂ ਦੀ ਤੁਹਾਨੂੰ ਤਕਲੀਫ ਆ ਮਤਲਬ ਕਿਸਾਨ ਕੋ ਵੱਡੀ ਗੱਡੀ ਹੋ ਨਹੀਂ ਸਕਦੀ ਤੁਹਾਡੇ ਬੱਚਿਆਂ ਕੋ ਵੱਡੀ ਗੱਡੀ ਹੋਵੇ ਉਹਦੀ ਫੋਟੋ ਖਿੱਚ ਖਿੱਚ ਕੇ ਤੁਸੀਂ ਫੇਸਬੁੱਕ ਤੇ ਪਾਓ ਜੋ ਬਾਲੀਵੁੱਡ ਦਿਖਾ ਰਿਹਾ ਕਿਸਾਨ ਯਾਨੀ ਕਿ ਉਹੀ ਇੱਕ ਕੁੜਤਾ ਵੀ ਫਟਿਆ ਹੋਇਆ ਚਾਹੁੰਦੇ ਉਹੀ ਨਹੀਂ ਨਹੀਂ ਇਹਨੂੰ ਲੱਗਦਾ ਕਿ ਕਿਸਾਨ ਮੰਗਤਾ ਹੈ ਅਰੇ ਕਿਸਾਨ ਦਾਤਾ ਹੈ ਮੰਗਤਾ ਨਹੀਂ ਦਾਤਾ ਹੈ ਜਿਹੜਾ ਤੁਹਾਡੇ ਪੇਟ ਦੇ ਅੰਦਰ ਕੁਝ ਪਾਉਣ ਦਾ ਕੰਮ ਕਰਦਾ ਪਿਆ ਹੈ ਤੁਸੀਂ ਅੰਨ ਨੂੰ ਖਰੀਦ ਨਹੀਂ ਸਕਦੇ ਕਿਉਂ ਕਿਉਂਕਿ ਉਹ ਉਗਾਇਆ ਜਾਂਦਾ ਹੈ ਖਰੀਦਣ ਵਾਲੀ ਚੀਜ਼ ਉਹ ਆ ਜੋ ਬਾਜ਼ਾਰ 'ਚ ਮਿਲ ਸਕਦੀ ਹੋਵੇ ਇਹ ਅੰਨ ਦਾਤੇ ਦੀ ਤੁਸੀਂ ਉਹਦਾ ਕਰਜ਼ਦਾਰ ਜੇ ਕਰਜ਼ਦਾਰ ਆ 4 ਮਹੀਨੇ ਦੀ ਮਿਹਨਤ ਆ ਉਹਦੀ ਤੇ ਖੁੱਲੇ ਆਸਮਾਨ ਥੱਲੇ ਉਹਦੀ ਫਸਲ ਹੁੰਦੀ ਇਹ ਸਮਝ ਨਹੀਂ ਰਹੇ ਨਾ ਇਹ ਹੁਣ ਉਹਨੂੰ ਇਹ ਪ੍ਰਚਾਰ ਕਰ ਰਹੇ ਦੇਖੋ ਜੀ ਹਮ ਤੋਂ ਖਰੀਦ ਕੇ ਲੈਤੇ ਹਾਂ ਹਮ ਤੋਂ ਖਰੀਦ ਕੇ ਲੈਤੇ ਹਾਂ ਤੁਸੀਂ ਹਰ ਚੀਜ਼ ਬਣਾ ਰਹਿ ਸਕਦੇ ਜੇ ਤੁਸੀਂ ਬਿਜਲੀ ਬਣਾ ਵੀ ਰਹਿ ਸਕਦੇ ਜੇ ਤੁਸੀਂ ਫੋਨ ਬਿਨਾਂ ਵੀ ਰਹਿ ਸਕਦੇ ਜੇ ਤੁਸੀਂ ਟੀਵੀ ਬਿਨਾਂ ਰਹਿ ਸਕਦੇ ਤੁਸੀਂ ਕੱਪੜੇ ਬਿਨਾਂ ਵੀ ਰਹਿ ਸਕਦੇ ਜੇ ਪਰ ਅੰਨ ਬਿਨਾਂ ਦੁਨੀਆ 'ਚ ਕੋਈ ਨਹੀਂ ਰਹਿ ਸਕਦਾ ਜਿਹੜੀ ਸਰਕਾਰਾਂ ਅੱਜ ਅੰਨਦਾਤੇ ਨੂੰ ਪਰਵਾ ਰਹੀਆਂ ਨੇ ਨਾ ਇਹਨਾਂ ਸਰਕਾਰਾਂ ਨੂੰ ਰੋਣਾ ਪਊਗਾ ਬਿਲਕੁਲ ਇਹ ਬਹੁਤ ਵੱਡੀ ਗੱਲ ਹੈ ਅਤੇ ਸਰਕਾਰਾਂ ਨੂੰ ਵੀ ਸਮਝਣਾ ਚਾਹੀਦਾ ਕਿ ਜੋ ਅੱਜ ਕਿਸਾਨਾਂ ਦੇ ਖਿਲਾਫ ਹੋ ਰਿਹਾ ਉਹ ਨਾ ਹੋਵੇ ਅਤੇ ਕਿਸਾਨਾਂ ਦੀ ਗੱਲ ਐਟਲੀਸਟ ਸੁਣਨੀ ਚਾਹੀਦੀ ਹੈ ਤਾਂ ਕਿ ਮਾਮਲੇ ਦਾ ਕੋਈ ਜਲਦੀ ਤੋਂ ਜਲਦੀ ਹੱਲ ਨਿਕਲ ਸਕੇ ਧੰਨਵਾਦ